जय हिंद दोस्तों, मैं प्रीतम सिंह, प्रीतम फिट आर्मी का फाउंडर एंड इंस्ट्रक्टर। दोस्तों कल जी वीडियो पाई सी टॉप टेस्ट के उत्ते उत्ते बहुत सारा तुमने प्यार दिता, बहुत सारा वीडियो बच्चों ने शेयर की, बहुत सारे कमेंट आए टॉप टेस्ट रिलेटेड। जिम्मे किसी पूछा सी जे किसी को कोई डाउट है किस तरह का तो वो नीचे कमेंट सैक्शन में दस सकता। तो बच्चों के काफ़ी फोन भी आए हैं तो कमेंट्स भी आए हैं, तो यह वीडियो के असं सारे सवालों के जवाब देने की कोशिश करा। जो थोड़ा भी किस तरह का कोई क्वेरी या क्वेश्चन है तुम भी नीचे कमेंट बॉक्स के दस सकते हो। तो दोस्तों वीडियो लास्ट तक जरूर देखियो, हर एक एक चीज़ है जो एक क्वेश्चन है थोड़े हर एक डाउट को क्लीयर कर सकता है। तो वीडियो में स्किप न करो, लास्ट तक जरूर देखियो। जो दोस्तों मेरे चैनल नवे हो तो मेक श्योर मेरे चैनल सबसक्राइब जरूर कर लियो, बैल आइकन नोटिफिकेशन है जरा जरूर दबा लियो, तो भर्ती रिलेटेड हर एक तरह की इनफॉर्मेशन है जी मेरे चैनल से। तो हूँ काफ़ी सारे बच्चे नीचे कमेंट कर रहे थे सर कि मैनशन आउट तो है नहीं गा टॉप टेस्ट है ना, तो मैं उन्होंने यही कहना चाहाँगा बेशक इस मैनशन आउट नहीं है, बट 2000 जो पहला भर्ती हुई है इस 5 साल पहला अज तो उस एस आई के जो टॉप टेस्ट लिया गया, तो असी उस अकॉर्डिंग नहीं पता है आपको होगा नहीं होगा, बट तुम इस चीज़ लैके पहले ही तैयार रखो। जो तुम एक 10-15 मिनट की वीडियो देख सकते हो देख लो तो टॉप टेस्ट तो बच सकते हो, तुम नैगेटिव रिपोर्ट है जी थोड़ी आ सकती है। तो काफ़ी सारे बच्चे जो कोरोना की जी फस्ट डोज लगी हुई है तो वह कह रहे हैं कि असी जी सैकेंड डोज आ कि लगवा लीए तो टॉप टेस्ट के नहीं आएगी, तो उस रिलेटिड तो डॉक्टर साहब दसो। पहली गल तो यह कि करोना वैक्सीन इदा डॉप टेस्ट पॉजिटिव नहीं आऊगी क्योंकि ये यूनिवर्सल सी लोड सी तो लगी उद्दा का कोई ड्रग नहीं है जो तो परफॉर्मेंस इनक्रीज कर रहे हो। दूसरी गल ये कमेंट ये आ रहे थे कि असी फर्स्ट डोज लगवाई हुई है सैकेंड डोज लवाइए या ना लवाइए, आई प्रेफर जो मैं तो कहना चाहूँगी वो कहूँगी कि सैकेंड डोज अगर जिंद नहीं लगी तो वह ना लवाओ हजे, बिकॉज ये कि इम्यूनिटी वीक कर दी थोड़ी जी, मतलब नियर अबाउट 3-4 डेज इम्यूनिटी वीक हो जाती है, तो इट्स बैटर कि तुम RT-PCR का टैसट करा के जाओ ना कि अपना सैकेंड डोज हम जाओ लगा, क्योंकि अगर तुम लगाने तो आम भी थोड़ी बहुत स्वेलिंग आ जाएगी और प्लस तो फीवर वगैरह भी आएगा, अगर तुम फीवर वास्ते दवाई लेंगे फिर वो डोप टैसट के ऑल्टर कर जाएगी, तो इट्स बैटर कि तुम हूँ RT-PCR करा लो रैदर दैन तुम अपना वैक्सीन लगाओ। तो दूसरा क्वेश्चन है कि डेका भी जो डेका इंजैक्शन आ बच्चे काफ़ी लगा रहे हैं या लगवाते हैं तो वो पॉजिटिव आएगा? वो डेका जड़ा तुसी इंजेक्शन कह रहे हो ये डिक्लोफिनैक हुंदा है, ये की है ये भी पेन किलर वास्ते है, ये अपना डोप टेस्ट दे कई बार ऑल्टर कर जाता अगर मोस्टली जो डोप टेस्ट है ना यूरिन सैंपल के थ्रू लेंगे, तो यूरिन सैंपल का जो टेस्ट होंगे वो डिप टेस्ट होंगे मतलब 10 कार्ड्स होंगे उसके विच पॉजिटिव आ जाता कई बार, तो इट्स बैटर कि तुसी ना लो डेका इंजेक्शन। तो उस तो बाद सेकंड क्वेश्चन है कि मल्टीविटामिन टैबलेट है जी आ सकते हैं? नहीं, मल्टीविटामिन कोई इदा का कोई नहीं है कि मल्टीविटामिन आ जाऊगा, यू कैन टेक इट, वो कोई इदा कोई वड्डा नहीं। नैक्सट क्वेश्चन है जो प्रोटीन सप्लीमेंट्स है, काफ़ी बच्चे मैंने पिक्स भेज रहे थे प्रोटीन सप्लीमेंट्स की किस तरह का प्रोटीन यूज कर रहे हो तो कि डॉप टेस्ट में आ जाएगा? प्रोटीन सप्लीमेंट्स इज लाइक कि तुम कि क्वालिटी का लै रहे हो, किस चीज़ का लै रहे हो, क्योंकि कई है जो परफॉर्मेंस इनक्रीज वास्ते यूज करते हैं, बट जेड़ा मोस्टली प्रोटीन सप्लीमेंट जे असी एज पर मेडिकल देखिए तो वो डोप टेस्ट के नहीं आना आऊगा, क्यों? क्योंकि प्रोटीन अपनी बॉडी लिए है, आप कोई वास्ते नहीं कर रहे, बट कई हूँ की है जिमें अपने प्रोडक्ट्स क्रिएट करते परफॉर्मेंस इनहेंसर कुछ ना कुछ एडअप करा के देंगे, तो चैक करो जी सा पुरानी वीडियो असं दसे हुए हैं कि 10 ने जो भी तुसी कोई प्रोटीन लै रहे हो या कोई भी चीज़ लै रहे हो वो चैक करो कि 10 ड्रग्स या 10 वो चीज़ा नहीं है, दैन यू कैन टेक इट, अदरवाइज तुम छड़ सकते हो, अगर वो नहीं है तो तुम ले चलो कॉन्टीन्यू रखो फिर कोई चक्कर नहीं। नैक्सट क्वेश्चन है कि सर पेन किलर जो डोप टेस्ट में आएगा जैसे पैरासीटामोल वगैरह या कुछ है ना? पैरासीटामोल मैं उस दिन भी दसिया कई सारे ड्रग्स ने लाइक एम्फिटामिन ड्रग हों प्रोफाइलिन हों आप नहीं लैना 48 आवर्स पहले वो तो बिल्कुल ही नहीं लैना। नैक्सट क्वेश्चन है जो एक किसी कुड़ी का कमेंट है कि सर आयुर्वेदिक मेडिसिन है जी लै सकते हैं? आयुर्वेदिक दे विच देखो हुण मोस्टली जिहड़े लोग ने उहदे विच पुरानियां जिहड़े पुराने बजुर्ग सीगे उहदे विच कई चीज़ां इदां दीआं जिहड़ियां यूज़ कीतियां जांदियां एज़ पर मैडिकल हिस्ट्री, हुण देखो कई बार जिहड़ा अफीम है हुण उह एज़ पर जदों किसी नूं पैरालाइसिस हुंदा उहदे विच यूज़ कर लैंदे आ, बट जे तुसीं उह चीज़ कोई दवाई ऐसी लै रहे हो ठीक है उहदे विच उहनां ने मिक्स करके उह दवाई बनाई हुई है तां उह विच पॉजिटिव आ जाएगा, तो उहनूं 10 डेज़ पहले एटलीस्ट छड्ड दो। और इहदे विच इक कमेंट आ रहा सीगा कि सानूं कि 48 आवर्स पहले पॉजिटिव आता है जी 10 डेज़ पहले आता, हर एक ड्रग का अपना रूल है, ये नहीं है कि तुसी हर ड्रग नू कह दोगे, हुण कोई कह रहा सीगा मॉर्फिन 5 डेज़, अगर किसी नू नहीं पता तो मैं क्लीयर कर दिनी हाँ मॉर्फिन अगर किसी बंदे नू पहली गल तो 5 इंजैक्शन जिहड़े हुंदे आ कट्ठे लगते ही नहीं, आफ्टर 1 डे
2 ਦਿਨ ਦਾ ਜਾਂ 3 ਦਿਨ ਦਾ ਗੈਪ ਹੁੰਦਾ ਤਾਂ ਲੱਗਦੇ ਆ ਕਿਉਂਕਿ ਬੰਦੇ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਉਹਦੇ ਵਿੱਚ ਬੰਦਾ ਸੌਂਦਾ ਨਹੀਂ 3-3 4-4 ਦਿਨ ਤਾਂ ਉਹ ਈਵਨ ਦੈਟ ਅਸੀਂ ਜ਼ਿਆਦਾ ਦੇ ਵੀ ਨਹੀਂ ਸਕਦੇ ਕਿਉਂਕਿ ਉਹ ਕਿਡਨੀ ਦੇ ਇਫੈਕਟ ਕਰਦੇ ਹੁੰਦਾ ਤਾਂ ਪਹਿਲੇ ਸੋਚ ਕੇ ਫਿਰ ਉਹ ਲੈਣੀ ਹੈ ਦਵਾਈ ਇਸ ਤਰੀਕੇ ਨਾਲ ਕੁਛ ਵੀ ਨਹੀਂ ਕਰਨਾ ਜਿਹੜੀ ਡਾਈਜੈਸਟਿਵ ਟੈਬਲੇਟਸ ਹੁੰਦੀਆਂ ਨੇ ਕੀ ਉਹ ਆ ਸਕਦੀਆਂ ਡੋਪ ਟੈਸਟ ਦੇ ਵਿੱਚ ਹਾਂਜੀ ਉਸ ਲਾਸਟ ਵੀਡੀਓ ਦੇ ਵਿੱਚ ਮੈਂ ਆਲਰੇਡੀ ਦੱਸ ਚੁੱਕੀ ਹਾਂ ਕਿ ਡਾਈਜੈਸਟਿਵ ਟੈਬਲੇਟਸ ਵੀ ਆਪਣੇ ਪਰਫਾਰਮੈਂਸ ਇਨਕਰੀਜ਼ਰ ਵਾਸਤੇ ਯੂਜ਼ ਕੀਤੀਆਂ ਜਾਂਦੀਆਂ ਉਹ ਵੀ ਪੋਜ਼ਿਟਿਵ ਆ ਜਾਂਦੀਆਂ ਨੈਕਸਟ ਹੈ ਕਿ ਕਾਫੀ ਵੀ ਆ ਸਕਦੀ ਹੈ ਅਸੀਂ ਪਹਿਲਾਂ ਹੀ ਇਸ ਚੀਜ਼ ਨੂੰ ਇੱਕ ਲੈ ਕੇ ਕਲੀਅਰ ਕਰ ਚੁੱਕੇ ਹਾਂ ਜਿਹੜੇ ਬੱਚੇ ਬਹੁਤ ਜ਼ਿਆਦਾ ਹੈਵੀ ਡੋਜ਼ ਨਾਲ ਕਾਫੀ ਇਨਟੇਕ ਕਰ ਰਹੇ ਨੇ ਤਾਂ ਨਾ ਕਰੋ ਇਸ ਤਰ੍ਹਾਂ ਦਾ ਕਈ ਬੱਚੇ ਨੇ ਪੁੱਛਿਆ ਕਿ ਇੰਡੋਰਾ ਮਾਸ ਐਕਸ ਮਾਸ ਜਿਹੜਾ ਪ੍ਰੋਟੀਨ ਐਕਸ ਆ ਉਹ ਆ ਸਕਦੇ ਨੇ ਮੈਂ ਪਹਿਲੀ ਦੱਸ ਚੁੱਕੀ ਹਾਂ ਕਿ ਤੁਸੀਂ ਜਿਹੜੇ ਪ੍ਰੋਟੀਨ ਸਪਲੀਮੈਂਟਸ ਲੈ ਰਹੇ ਹੋ ਪਹਿਲੀ ਵੀਡੀਓ ਦੇ ਵਿੱਚ ਅਸੀਂ ਸਭ ਕੁਝ ਮੈਂਸ਼ਨ ਆਊਟ ਕੀਤਾ ਕਿਹੜਾ ਆ ਸਕਦਾ ਔਰ ਕਿਹੜਾ ਨਹੀਂ ਆ ਸਕਦਾ ਉਹ ਵੀਡੀਓ ਚੈੱਕ ਕਰੋ ਆਪਣਾ ਪ੍ਰੋਟੀਨ ਦਾ ਜੋ ਵੀ ਤੁਹਾਡਾ ਡੱਬਾ ਹੈ ਜਾਂ ਕੁਛ ਵੀ ਹੈ ਉਹਦੇ ਉੱਤੇ ਲਿਖਿਆ ਹੁੰਦਾ ਕਿ ਕਿਹੜੇ ਕਿਹੜੇ ਇਹਦੇ ਵਿੱਚ ਹੈ ਉਹਨੂੰ ਚੈੱਕ ਕਰਕੇ ਫਿਰ ਉਸ ਤੋਂ ਬਾਅਦ ਉਹਨੂੰ ਇਨਟੇਕ ਕਰੋ ਅਦਰਵਾਈਜ਼ ਛੱਡੋ ਮੋਸਟਲੀ ਬੱਚਾ ਜਿਹੜਾ ਇੱਕ ਕੁਐਸਚਨ ਪੁੱਛ ਰਹੇ ਨੇ ਕਿ ਸਰ ਸਟਿੰਗ ਆ ਜਿਹੜੀ ਉਹ ਆ ਜਾਏਗੀ ਡੋਪ ਟੈਸਟ ਵਿੱਚ ਸਟਿੰਗ ਸਟਿੰਗ ਨਹੀਂ ਆਏਗੀ ਬਟ ਰੈੱਡ ਬੁੱਲ ਹੋ ਗਿਆ ਤੁਹਾਡਾ ਜਿਹੜਾ ਤੁਸੀਂ ਦੂਸਰੀ ਫਰੂਟ ਬੀਅਰ ਵਗੈਰਾ ਇਹ ਨਹੀਂ ਲੈਣੀ ਆ 48 ਆਵਰਸ ਪਹਿਲੇ ਇੱਕ ਕੁਐਸਚਨ ਹੈ ਕਿ ਸਰ ਵੇਟ ਗੇਨਰ ਆ ਜਿਹੜਾ ਉਹ ਡੋਪ ਟੈਸਟ ਵਿੱਚ ਆਏਗਾ ਡੋਪ ਟੈਸਟ ਵਿੱਚ ਆਏਗਾ ਨਹੀਂ ਆਏਗਾ ਇਹ ਬਾਅਦ ਦੀ ਗੱਲ ਆ ਫਸਟ ਆਫ ਆਲ ਤੁਸੀਂ ਗੇਨਰ ਆ ਜਿਹੜਾ ਲੈਣਾ ਹੀ ਕਿਉਂ ਆ ਠੀਕ ਹੈ ਜੀ ਨੈਚੁਰਲ ਤਰੀਕੇ ਨਾਲ ਆਪਣਾ ਵੇਟ ਗੇਨ ਕਰੋ ਜਿਹੜੇ ਵੇਟ ਗੇਨਰ ਹੁੰਦੇ ਆ ਮੋਸਟਲੀ ਇਹ ਤੁਹਾਡੀ ਬਾਡੀ ਨੂੰ ਇਫੈਕਟ ਕਰਦੇ ਆ ਕੋਈ ਜ਼ਰੂਰਤ ਨਹੀਂ ਆ ਤੁਸੀਂ ਸਿਰਫ ਮਾਸ ਗੇਨ ਕਰ ਰਹੇ ਹੋ ਜਸਟ ਵੇਟ ਨਾ ਕਿ ਤੁਸੀਂ ਮਸਲ ਮਾਸ ਕਿਹੜਾ ਗੇਨ ਕਰ ਰਹੇ ਹੋ ਤਾਂ ਮੈਂ ਰੈਕਮੈਂਡ ਕਰਾਂਗਾ ਕਿ ਤੁਸੀਂ ਗੇਨਰ ਆ ਜਿਹੜਾ ਕਿਸੇ ਵੀ ਤਰ੍ਹਾਂ ਦਾ ਚਾਹੇ ਉਹ ਨਾ ਯੂਜ਼ ਕਰੋ ਇੱਕ ਬੱਚੇ ਦਾ ਕਮੈਂਟ ਹੈ ਕਿ ਹੈ ਨਾ ਜਿਹੜੀ ਸਰ ਡੋਪ ਟੈਸਟ ਦੇ ਵਿੱਚ ਆ 72 ਘੰਟੇ ਪਹਿਲਾਂ ਲਈ ਹੋਈ ਚੀਜ਼ ਆਉਣੀ ਆ ਅਤੇ ਸਾਲ ਪਹਿਲਾਂ ਲਈ ਨਹੀਂ ਇਹ ਤੁਸੀਂ ਨਹੀਂ ਜੱਜ ਕਰ ਸਕਦੇ ਕਿਹੜੀ ਚੀਜ਼ ਆਉਣੀ ਹੈ ਜਾਂ ਕਿਹੜੀ ਚੀਜ਼ ਨਹੀਂ ਬਿਕੋਜ਼ ਹੁਣ ਜੇ ਕੋਈ ਬੰਦਾ ਫੀਮ ਲੈ ਰਿਹਾ ਕੋਈ ਵੀ ਮੋਰਫਿਨ ਲੈ ਰਿਹਾ ਲਗਾਈ ਜਾ ਰਿਹਾ ਪੇਨ ਕਿਲਰਸ ਵਗੈਰਾ ਲਈ ਜਾ ਰਿਹਾ ਤਾਂ ਓਬਵੀਅਸਲੀ ਗੱਲ ਉਹਦੀ ਬਲੱਡ ਦੇ ਵਿੱਚ ਮੋਸਟਲੀ ਅਮਾਊਂਟ 'ਚ ਉਹ ਮਿਲੂਗਾ ਉਹਦੇ ਯੂਰਿਨ ਸੈਂਪਲਸ ਦੇ ਵਿੱਚ ਉਹ ਮਿਲੂਗਾ ਉਹ ਪੋਜ਼ਿਟਿਵ ਆ ਜਾਏਗਾ ਇਹ ਤੁਸੀਂ ਨਹੀਂ ਜੱਜ ਕਰ ਸਕਦੇ ਕਿਉਂਕਿ ਅੱਜ ਕੱਲ੍ਹ ਦੀ ਐਡਵਾਂਸ ਇੰਨਾ ਹੋ ਚੁੱਕਾ ਹਰ ਇੱਕ ਡਰੱਗ ਸਾਰਾ ਕੁਝ ਮੈਂਸ਼ਨ ਆਊਟ ਹੁੰਦਾ ਉਹ ਸਭ ਕੁਝ ਟੈਸਟ ਕਰਦੇ ਨੇ ਆਪਾਂ ਉੱਥੇ ਜੱਜ ਨਹੀਂ ਕਰ ਸਕਦੇ ਕਿ ਉੱਥੇ ਤੁਹਾਡਾ 72 ਆਵਰਸ ਪਹਿਲੇ ਕਈ ਵਾਰ 6-6 ਮਹੀਨੇ ਪਹਿਲੇ ਵਾਲਾ ਸਾਲ ਪਹਿਲੇ ਵਾਲਾ 1.5 ਸਾਲ ਬੱਚਾ ਕਈ ਵਾਰ 2 ਸਾਲ ਪਹਿਲੇ 2.5 ਸਾਲ ਪਹਿਲੇ ਜਦੋਂ ਬੱਚਾ ਕਰਦਾ ਸੀਗਾ ਉਸ ਤੋਂ ਬਾਅਦ ਉਹ ਗਰਾਊਂਡ ਦੇ ਵਿੱਚ ਆਉਣਾ ਸ਼ੁਰੂ ਹੋਇਆ 2.5 ਸਾਲ ਬੱਚੇ ਨੂੰ ਹੋ ਜਾਂਦੇ ਬਟ ਫਿਰ ਵੀ ਉਹ ਪੋਜ਼ਿਟਿਵ ਆ ਜਾਂਦੇ ਨੇ ਇੱਕ ਨੈਕਸਟ ਕੁਐਸਚਨ ਹੈ ਕਿ ਸਰ ਮੈਂ 10-15 ਦਿਨ ਪਹਿਲਾਂ ਫੀਮ ਲਈ ਸੀਗੀ ਓਨਲੀ 2 ਦਿਨ ਅਤੇ ਕਿ ਡਾਕਟਰ ਨੇ ਕਿਹਾ ਸੀ ਉਹਦਾ ਪੈਰ ਸੁਣਨ ਦੇ ਲਈ ਦਿੱਤੀ ਸੀਗੀ ਅਤੇ ਹੁਣ ਉਹ ਆਏਗੀ ਉਹ ਪ੍ਰੋਬਲਮ ਕਰੀ ਗ੍ਰੇਟ ਇਸ਼ੂ ਮੈਂ ਆਲਟਰ ਕਰ ਸਕਦਾ ਕਿਉਂਕਿ ਅਫੀਮ ਜਿਹੜੀ ਆ ਉਹ ਇਹਦੇ ਵਿੱਚ ਉਹਨਾਂ ਨੇ ਸਪੈਸ਼ਲੀ ਮੈਂਸ਼ਨ ਆਊਟ ਕੀਤਾ ਹੋਇਆ ਡੋਪ ਟੈਸਟ ਦੇ ਵਿੱਚ ਜੋ ਵੀ ਪੁਰਾਣੀਆਂ ਗਾਈਡਲਾਈਨਸ ਆ ਉਹਦੇ ਵਿੱਚ ਪੋਜ਼ਿਟਿਵ ਆ ਜਾਂਦੀ ਹੈ ਫਿਰ ਬਟ ਅਗਰ ਤੁਹਾਡੇ ਕੋਲ ਪ੍ਰਿਸਕ੍ਰਿਪਸ਼ਨ ਹੈ ਕਿਸੇ ਅੱਛੇ ਡਾਕਟਰ ਦੀ ਉਹਨੇ ਤੁਹਾਨੂੰ ਪਹਿਲੀ ਗੱਲ ਤਾਂ ਕੋਈ ਮੈਡੀਕਲ ਡਾਕਟਰ ਤੁਹਾਨੂੰ ਕਹੇਗਾ ਨਹੀਂ ਤੁਸੀਂ ਕੋਈ ਆਯੁਰਵੈਦਿਕ ਕੋਲ ਗਏ ਹੋ ਤਾਂ ਉਹ ਰਿਕਮੈਂਡ ਕਰ ਸਕਦਾ ਜਾਂ ਤੁਹਾਡੇ ਪੁਰਾਣੇ ਬਜ਼ੁਰਗ ਸੀਗੇ ਉਹਨਾਂ ਨੇ ਤੁਹਾਨੂੰ ਕਹਿਤਾ ਪੈਰ ਸੁਣਨ ਇਜ਼ ਨਾਟ ਐਨ ਆਪਸ਼ਨ ਕਿ ਤੁਸੀਂ ਅਫੀਮ ਖਾ ਲਓ ਹਾਂਜੀ ਨੈਕਸਟ ਕੁਐਸਚਨ ਹੈ ਕਿ ਮੈਂ 10 ਦਿਨ ਪਹਿਲਾਂ ਪੈਗ ਸੈਕ ਲਾਇਆ ਸੀਗਾ ਕਿ ਹੁਣ ਉਹ ਵੀ ਆ ਜਾਊਗਾ ਡੋਪ ਟੈਸਟ ਵਿੱਚ ਕਮਾਲ ਦੇ ਬੰਦੇ ਨੇ ਯਾਰ ਲਾਸਟ ਕਮੈਂਟ ਸੀਗਾ ਉਹਦੇ ਵਿੱਚ ਕਿ ਅਗਰ ਤੁਸੀਂ ਅਲਕੋਹਲ ਇਨਟੇਕ ਕਰ ਰਹੇ ਹੋ ਇਟ ਕੈਨ ਪੋਜ਼ਿਟਿਵ ਤੁਸੀਂ ਨਾ ਲਓ ਤਾਂ ਜ਼ਿਆਦਾ ਬਿਹਤਰ ਹੈ ਈਵਨ ਲੈਣੀ ਕਿਉਂ ਹੈ ਤੁਹਾਡੀ ਸਾਰੀ ਬਾਡੀ ਨੂੰ ਖਰਾਬ ਕਰ ਰਹੇ ਹੋ ਉਸ ਚੀਜ਼ ਨੂੰ ਲੈਣਾ ਕਿਉਂ ਕਹਿੰਦੇ ਕੋਲਡ ਜਾਂ ਫੀਵਰ ਦੀ ਟੈਬਲੇਟ ਖਾਈ ਹੋਵੇ ਉਹ ਆਲਰੇਡੀ ਮੈਂਸ਼ਨ ਆਊਟ ਹੈ ਲਾਸਟ ਵੀਡੀਓ 'ਚ ਵੀ ਕਿ 48 ਆਵਰਸ ਪਹਿਲੇ ਕੋਈ ਵੀ ਟੈਬਲੇਟ ਨਹੀਂ ਲੈਣੀ ਰਿਪੀਟ ਕੁਐਸਚਨ ਕਿ ਚਾਹ ਵੀ ਆ ਸਕਦੀ ਹੈ ਓਬਵੀਅਸਲੀ ਗੱਲ ਹੈ ਉਹਦੇ ਵਿੱਚ ਦੱਸਿਆ ਵੈ ਕਿ ਜਿਹੜੀ ਚਾਹ ਦਾ ਪਹਿਲਾਂ ਵੀ ਅਸੀਂ ਇਹਨੂੰ ਐਕਸਪਲੇਨ ਕੀਤਾ ਕਿ ਚਾਹ ਦੇ ਵਿੱਚ ਕੋਡੀਨ ਹੁੰਦਾ ਉਹ ਜਿਹੜਾ ਚਾਹ ਪੱਤੀ ਆਪਾਂ ਯੂਜ਼ ਕਰਦੇ ਹਾਂ ਉਹ ਯੂਰਿਨ ਸੈਂਪਲ 'ਚ ਆਲਟਰ ਕਰ ਸਕਦੀ ਹੈ ਅਗਰ ਤੁਸੀਂ ਉਹ ਦਿਨ 'ਚ ਚਾਹ ਲੈਣੀ ਹੈ ਤਾਂ ਹਰਬਲ ਦੀ ਜਿਹੜੀ ਆਉਂਦੀ ਹੈ ਤੁਸੀਂ ਉਹ ਲੈ ਲਓ ਹਰਬਲ ਦਾ ਕੋਈ ਹੋਰ ਪ੍ਰੋਡਕਟ ਨਹੀਂ ਲੈਣਾ ਅਗਰ ਟੀ ਲੈਣੀ ਹੈ ਤਾਂ ਟੀ ਲੈ ਸਕਦੇ ਹੋ ਹਰਬਲ ਨੈਕਸਟ ਕੁਐਸਚਨ ਹੈ ਜੀ ਭੰਗ ਡੋਪ ਟੈਸਟ ਆਉਂਦੀ ਆ ਹਾਂਜੀ ਆਉਂਦੀ ਹੈ ਜੀ ਭੰਗ ਵੀ ਕਾਫੀ ਨਹੀਂ ਜੀ ਇੱਕ ਨੈਕਸਟ ਕੁਐਸਚਨ ਹੈ ਕਿ ਸਰ ਮੈਂ ਕੱਛੂ ਗੋ ਪ੍ਰੇਤ ਬੱਕਰਾ ਇਸ ਤਰ੍ਹਾਂ ਦੀ ਚੀਜ਼ਾਂ ਖਾਣਾ ਕੋਈ ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਹੈ ਨਹੀਂ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਨੋਨ ਵੈਜ ਇਜ਼ ਨਾਟ ਫੋਰ ਦੈਟ ਕਿ ਅਗਰ ਪੋਜ਼ਿਟਿਵ ਇੱਕ ਕਮੈਂਟ ਇਹਦੇ ਵਿੱਚ ਜਿਵੇਂ ਗਰਲਸ ਰਿਲੇਟਡ ਇਹਦੇ ਵਿੱਚ ਇੱਕ ਇਹ ਵੀ ਕਮੈਂਟ ਸੀਗਾ ਕਿ ਗਰਲਸ ਟੈਸਟ ਦੇ ਜਦੋਂ ਡੋਪ ਟੈਸਟ ਹੋਏਗਾ ਅਗਰ ਕਿਸੇ ਬੱਚੇ ਨੂੰ ਪੀਰੀਅਡਸ ਆਏ ਹੋ ਮੋਸਟ ਕਾਮਨ ਕੁਐਸਚਨ ਇਹਦੇ ਵਿੱਚ ਪੁੱਛਿਆ ਗਿਆ ਉਹਦੇ ਵਿੱਚ ਤੁਸੀਂ ਮੈਂਸ਼ਨ ਆਊਟ ਜਦੋਂ ਤੁਹਾਡੇ ਕੋਲੋਂ ਅੰਦਰ ਉਹ ਲੈ ਕੇ ਜਾਂਦੇ ਆ ਉੱਥੇ ਜਿਹੜਾ ਕੋਈ ਫੀਮੇਲ ਅਟੈਂਡੈਂਟ ਹੋਊਗਾ ਪਹਿਲੀ ਵਾਰ ਦਾ ਤੁਹਾਡੇ ਨਾਲ ਫੀਮੇਲ ਅਟੈਂਡੈਂਟ ਨੂੰ ਤੁਸੀਂ ਉੱਥੇ ਮੇਕ ਸ਼ੋਰ ਤੁਸੀਂ ਉਹਨਾਂ ਨੂੰ ਐਕਸਪਲੇਨ ਕਰਨਾ ਤੁਸੀਂ ਉਹਨਾਂ ਨੂੰ ਦੱਸਣਾ ਜ਼ਰੂਰ ਹੈ ਕਿ ਮੈਨੂੰ ਇੱਦਾਂ ਆਇਆ ਹੋਇਆ ਬਾਏ ਚਾਂਸ ਤੁਸੀਂ ਯੂਰਿਨ ਪਾਸ ਕਰਕੇ ਉਹਨਾਂ ਨੂੰ ਦੇ ਦਿੰਦੇ ਉਹਨਾਂ ਨੂੰ ਕੁਛ ਨਾ ਕੁਛ ਇੱਦਾਂ ਦਾ ਮਿਲ ਜਾਏਗਾ ਤਾਂ ਉਹ ਕਰ ਸਕਦੇ ਹੋ ਆਲਟਰ ਕਰ ਦੇਣਗੇ ਤੁਹਾਨੂੰ ਤਾਂ ਤੁਸੀਂ ਡੋਪ ਟੈਸਟ ਦੇ ਵਿੱਚ ਜਦੋਂ ਵੀ ਤੁਹਾਨੂੰ ਮੇਕ ਸ਼ੋਰ ਤੁਸੀਂ ਉਹਨਾਂ ਨੂੰ ਐਕਸਪਲੇਨ ਜਾਂ ਤੁਸੀਂ ਉਹਨਾਂ ਨੂੰ ਸ਼ਿਓਰਲੀ ਉਹਨਾਂ ਨੂੰ ਦੱਸਣਾ ਜ਼ਰੂਰ ਹੈ ਕਿ ਮੈਂ ਮੈਨੂੰ ਪੀਰੀਅਡਸ ਆਏ ਹੋਏ
ਤਾਂ ਮੇਰਾ ਹੁਣ ਕੀ ਹੈ ਫਿਰ ਉਹ ਤੁਹਾਡਾ ਕੋਈ ਨਾ ਕੋਈ ਬਲੱਡ ਸੈਂਪਲ ਦੇ ਥਰੂ ਲੈ ਲੈਣਗੇ ਯੂਰਿਨ ਸੈਂਪਲ ਦੇ ਥਰੂ ਨਹੀਂ ਲਿੱਤਾ ਜਾਏਗਾ ਬਲੱਡ ਸੈਂਪਲ ਦੇ ਥਰੂ ਲੈ ਸਕਦੇ ਤੁਹਾਡਾ ਡੋਪ ਟੈਸਟ ਨੈਕਸਟ ਕੁਐਸਚਨ ਹੈ ਕਿ ਡਾਕਟਰ ਸਾਹਿਬ ਤੁਹਾਡੀ ਵੀ ਅੱਖਾਂ ਸੁੱਜਵੇਂ ਲੱਗਦੀਆਂ ਨੇ ਕਿ ਤੁਸੀਂ ਵੀ ਦਾਰੂ ਪੀਂਦੇ ਹੋ ਹੁਣ ਇਹਨਾਂ ਨੂੰ ਕੀ ਸਰ ਜਵਾਬ ਦਈਏ ਕੋਈ ਗੱਲ ਨਹੀਂ ਚੱਲ ਚੱਲ ਡਾਕਟਰ ਨੂੰ ਗੁੱਸਾ ਨਹੀਂ ਕਰਨਾ ਭਰਾ ਚੰਗੇ ਚੰਗੇ ਕਮੈਂਟ ਪਾਇਆ ਕਰੋ ਜਿਹਦਾ ਹੈ ਨਾ ਰਿਪਲਾਈ ਕਰਨ ਨੂੰ ਵੀ ਦਿਲ ਕਰੇ ਹੈ ਨਾ ਅਤੇ ਜਿਹੜਾ ਕਿ ਦੂਸਰਿਆਂ ਨਾਲ ਬੱਚਿਆਂ ਨੂੰ ਮੋਟੀਵੇਟ ਹੋ ਸਕਣ ਅਤੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਨੌਲੇਜ ਮਿਲ ਸਕੇ ਫਾਲਤੂ ਦੇ ਕਮੈਂਟਸ ਜਾਂ ਫਾਲਤੂ ਦੀ ਕੋਈ ਵਲਗੈਰਿਟੀ ਫੈਲਾਉਣਾ ਤਾਂ ਉਹ ਨੌਨਸੈਂਸ ਕ੍ਰੀਏਟ ਕਰਨਾ ਹੈ ਜਸਟ ਹੈ ਨਾ ਸਾਡਾ ਮਕਸਦ ਹੈ ਇਸ 'ਤੇ ਯੂਟਿਊਬ ਦਾ ਮਾਧਿਅਮ ਦੇ ਰਾਹੀਂ ਜੋ ਵੀ ਬੱਚੇ ਨੇ ਜੋ ਵੀ ਚੀਜ਼ ਤਿਆਰੀ ਕਰ ਰਹੇ ਨੇ ਕਿਸੇ ਵੀ ਚੀਜ਼ ਚਾਹੇ ਉਹ ਫਿਜ਼ੀਕਲ ਟੈਸਟ ਨੂੰ ਲੈ ਕਰ ਰਹੇ ਨੇ ਚਾਹੇ ਡੋਪ ਟੈਸਟ ਨੂੰ ਲੈ ਕੇ ਚਾਹੇ ਹਾਈ ਜੰਪ ਲੌਂਗ ਜੰਪ ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰ ਰਹੇ ਨੇ ਸਾਡਾ ਕੰਮ ਹੈ ਜਸਟ ਉਹਨਾਂ ਨੂੰ ਗਾਈਡ ਕਰਨਾ ਸਹੀ ਗਾਈਡ ਕਰਨਾ ਠੀਕ ਹੈ ਦੋਸਤੋ ਤਾਂ ਅਸੀਂ ਵੇਟ ਕਰਾਂਗੇ ਅਸੀਂ ਸਿਰਫ ਓਨਲੀ ਚੰਗੇ ਕਮੈਂਟਸ ਦੀ ਹੀ ਰਿਪਲਾਈ ਕਰਾਂਗੇ ਜੋ ਸਾਨੂੰ ਲੱਗਿਆ ਕਿ ਹਾਂ ਇਹ ਵੈਲਿਡ ਪੁਆਇੰਟ ਹੈ ਇਸ ਦੇ ਉੱਤੇ ਹੀ ਅਸੀਂ ਵੀਡੀਓ ਕ੍ਰੀਏਟ ਕਰਾਂਗੇ ਦੋਸਤੋ ਤੁਸੀਂ ਤੁਹਾਡਾ ਵੀ ਜੇ ਕੋਈ ਇਸ ਤਰ੍ਹਾਂ ਦਾ ਕੋਈ ਵੈਲਿਡ ਪੁਆਇੰਟ ਹੈ ਸਾਨੂੰ ਲੱਗਦਾ ਕਿ ਹਾਂ ਇਸ ਦਾ ਰਿਪਲਾਈ ਕਰਨ ਵਾਲਾ ਤਾਂ ਅਸੀਂ ਜ਼ਰੂਰ ਕਰਾਂਗੇ ਤਾਂ ਦੋਸਤੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਜੇ ਤੁਹਾਡਾ ਵੀ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਕੋਈ ਕਮੈਂਟ ਹੈ ਤਾਂ ਮੈਨੂੰ ਨੀਚੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਤੁਹਾਡੀ ਇੱਕ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਬੱਚੇ ਦੀ ਜ਼ਿੰਦਗੀ ਬਣਾ ਸਕਦੀ ਹੈ ਮਿਲਦਾ ਦੋਸਤੋ ਨੈਕਸਟ ਵੀਡੀਓ ਵਿੱਚ ਜਦ ਤੱਕ ਦੇ ਲਈ ਜੈ ਹਿੰਦ।